सत श्री अकाल जी सारिआं नूं, की हाल चाल तुहाडे सारिआं दे? आई होप सारे वधिया होवोगे। जिहड़ी अज वीडियो लैके आए हां, वटां वाली दस्तार 6 लड़ां वाली फ्री स्टाइल शेप विच वधिया शेप बना के दिखावांगे। ते शेप किद्दां बनाउणी है, वट किद्दां बनाउणे आ, पूरा एक्सप्लेनेशन देवांगे। ते काफ़ी गलतियां जिहड़ी तुहाडीआं थोड़ा तां हुंदीआं दस्तार विच, ओह आपां इह वीडियो विच कवर करांगे। ते एंड तक देखणा, सब तो पहलां आपां राउंड करके अपना जूड़ा कर लैणा हल्के हल्के हत्थां नाल, कोई भी बेस नहीं इस्तेमाल करांगे। जेकर तुसीं चाहो तां इक थल्ले केस की बन सकदे हो, जमां ही हल्का जिहा कपड़ा इक लपेटणा आपां ने, तां जो आपणा बस कला सी ढकया जाए। वैसे इदा बनोगे तो ज़्यादा बैटर है, क्योंकि इदा ज़्यादा वधिया लगती है फ्रीशल दसार। तो पहला लड़ आप कि लैके आए, सिर के उत्तों लिया के हल्के हल्के वट बनाने हैं, सेंटर च खोल के। तो वट बनाने तो बाद आपने अद्धी अख जी ढक लेनी है, तो अद्धी गल ढक के आपने लगा लेना। तो बाकी जो लड़ अपना लग जूगा पिछों की बैक साइड तो आप लैके आना, इतने आके अपने हल्का जहा पिंच कर लेना है। पिंच करने हो जाता कि थोड़ा जो लड़ा बैक साइड तो बिल्कुल शेप बनेगी प्रोपर, सो थोड़ी दस्तार काफ़ी वधिया बनी जाऊगी। ये तो अपना फिर सैकेंड लड़ आजूगा। सैकेंड लड़ आप कि लैके आए, सिर दे देख सकते हो, लिया के आप पिंच करना। पिंच करने तो बाद आप वट बनावे, जो अपने वट बना रहे होवे आप उदों आप आवाज भी यूज़ कर सकते हैं, जब पग पीन की मदद भी लै सकते हैं। काफ़ी वीर अपने पग पीन की मदद लेना चाहते हैं, तो वो तुम एक्सट्रा बेस यूज़ कर सकते हो। और थोड़े जो तुम बा मतलब पग पीन फेरोगे तो थोड़ा जो लड़ है वो थले दबूगा नहीं। तो बाकी इदा ज़्यादा बैटर रही है दस्तार यार फ्री स्टाइल है, क्योंकि इन्हें आप वटा वाल गौर करनी भी नहीं हैगी। बाकी थोड़ी डिमांड से वीडियो लैके आए, तो हूँ आप आजूगा जी तीजा लड़ अपना। तो तीजा लड़ आप हूँ कि लगाना तुम देख सकते हो, बिल्कुल आप हल्के हल्के हत्थों वट बनाने हैं। उरे आके आप पिंच करना, पिंच करने तो बाद की होगा जोड़े अपने वट ने ऑटोमैटिकली बन जाएंगे, जो अपने वट बन के आप लड़न लगावे। बाकी यार वीडियो में एंड तक देखने एवें होंगे ना कि यार थोड़ू काफ़ी गलतियां ने जोड़िया सुधारिया जाए, तो वीडियो में एंड तक जरूर देखा करो। तो बई जे भी चैनल पर नवे हैं सबसक्राइब जरूर कर देना, अगर थोड़ा कुछ भी वजिया लगता वीडियो में। तो हूँ अपना लड़ तीजा लड़ चुके लग चुके जी। तो बाकी तुम जो वीडियो में कोई कमी पेशी होंगी सू दस दया करो, तो असं अगली वीडियो में सुधार सकी। सो हूँ आप चलेंगे चौथे लड़ वाल, जो कि अपना पग का बहुत ज़्यादा इंपोर्टेंट पार्ट है, मतलब एक पग का, क्योंकि यार जो चौथा लड़ है ना अपना, इतने आके अपनी दस्तार बहुत वीर की खराब हो जाती है। तो इतने अपने की करना, जोड़ा अपना लड़ है ना उन्होंने पहला पूरा खोल लेना सेंटर चो, खोलने की होगा जो थोड़े वट ने वो निकल जाएंगे। जेकर थोड़ी पूनी खुल जाती है, वैसे मेरी आह वाली वीडियो में पूनी खुली नहीं है, जेकर थोड़ी पूनी खुल जाती है उन्होंने किवें एडजस्ट करना वो आप चैनल पर ट्यूटोरियल पाया होया, वो तुम ब्रीफली एक्सप्लेन किया हो, मैं सिर्फ कला चौथे लड़ से वो चैकआउट कर सकते हो। तो हूँ आप पिंच करना हल्का जहा, तो उपरों फोल्ड करके लड़न लगा लेंगे, तो जो बैक साइड तो भी अपनी प्रोपर शेप बन जाए। वट आपने जिन्ने क बनते उन्ने क बना लेने, ज़्यादा अपने मेहनत नहीं करनी, मेन अपने दस्तार यह बनी है अज फेस के अकॉर्डिंगली। काफ़ी वीर की डिमांड आई थी कि तुम पगं बहुत व्डिया बनते हो, कि कोई इदा की पग की वीडियो लैके आओ जी फेस के अकॉर्डिंगली हो, मतलब फेस से सोहनी लगे बट छोटी होवे पग, तो मतलब फिनिशिंग भी वधिया होवे फ्री स्टाइल दस्तार की, जिन्होंने टाइम भी घट लगे बनने से मेहनत भी घट लगे। तो यह ट्यूटोरियल थोड़े लिए बहुत ज़्यादा हेल्पफुल हो सकता, सारे लिए हो सकता, थोड़े कल ही नहीं। तो यह वीडियो भीरे लाइक चाहे करो ना करो, बट शेयर कर दियो, एटलीस्ट अपने दो वीर शेयर कर दियो, चाहे एक बंदे शेयर कर दियो, तो जो उन्होंने भी अगर ये दस्तार सोहनी लगती है तो वह भी प्रैक्टिस कर अपनी दस्तार में सुधार कर सकन। सो वीडियो बनाने अपना यही मकसद होंगे हों। तो हूँ अपना जी जो पंजवा लड़ आजूगा, ये हूँ अपने जगह पर पार्ट स्किप नहीं किया, चीज़ मैं तुम्हें दिखा चाहता से, हूँ मेरा देखो लड़ मतलब बराबर नहीं आया, तो मैं हूँ उन्होंने खोल के सैट कराँगा, किमें कराँगा तुम देख सकते हो। पहला अपने पग की जी गट खोली है, तो हल्का हल्का आप हाथ फेरी जा रहा नाल दस्तार से, इन की होंगे अपनी दस्तार यार सोहनी लगन लग जाती है जो आप नाल हाथ फेरी जाइए। बाकी कपड़ा यार तुम कोई भी यूज़ कर सकते हो, मेन कपड़ा नहीं मैटर करता, थोड़ी दस्तार मैटर करती है कि तुम किस चीज़ मतलब कि दस्तार बनना चाहते हो, उस अकॉर्डिंगली कपड़ा लो। तो हूँ अपना आजूगा जी पंजवा लड़, वैसे वटा वाली दस्तार लिए फुल वाल कपड़ा बैटर है यार मेरे अकॉर्डिंगली, जेडे अपने नवे वीर सीखना चाहते हैं। जेकर तुम रूबिया बनते हो शुरू तो ही रूबिया बनने, क्योंकि रूबिया कपड़ा भारा होंगे, तो काफ़ी वीर तो नहीं बनया जाता, मैं थोड़ा रैकमेंड नहीं करूँगा। सो फुल वाल कपड़ा यूज़ कर सकते हो, विमल का क्लोथ बहुत वधिया क्लोथ हूँ यह। तो हूँ अपना जो देख सकते हो पंजवा लड़ आप कि लगा रहे हैं, लड़ जो अपना बई ये भी बहुत मेन हूँ या फ्री शल दस्तार मेन यार, थोड़ी दस्तार पूरी मेन ही होंगी है, मैं हूँ कला कला लड़ थोड़ू नहीं कह सकता कि मेन है, थोड़ा हर एक मतलब हर एक चीज़ मतलब मेन है थोड़े दस्तार। मेरी वीडियो देखने जोड़ा मैं थोड़ा दस रहा वो हले गौर कर दौ, तो नाल नाल यार प्रैक्टिस बहुत कराया करो, मतलब जो पग बन लगते हो ना उस तो पहला तुम वीडियो देखो, तो जिमें मैं हाथ रख रहा अपने लड़ा से तुम भी उस तरीके यूज़ करो, तो थोड़ी दस्तार में काफ़ी सुधार आऊगा इस चीज़ में। यह चीज़ मैं काफ़ी वीर मतलब देखी है, तो ही सीख पाए ने मेरी वीडियो देख के, काफ़ी वीर ने मैंने इंस्टा से मैसेज आने कि असी इस तकनीक जी अपनाई है, तो ही जी सा दस्तार वधिया हुई है, तो उन्होंने एक्सपीरियंस मैं थोड़े नाल शेयर कर रहा, तो तुम इदा प्रैक्टिस कर सकते हो।
ਬਾਕੀ ਪ੍ਰੈਕਟਿਸ ਹੀ ਹੈ ਵੀਰੇ ਜਿਹੜੀ ਤੁਹਾਨੂੰ ਪਰਫੈਕਟ ਕਰੇਗੀ। ਸੋ ਜਿੰਨੀ ਜ਼ਿਆਦਾ ਹੋ ਸਕਦੀ ਹੈ ਉਨੀ ਪ੍ਰੈਕਟਿਸ ਕਰੋ। ਅਤੇ ਹੁਣ ਆਪਾਂ ਜਿਹੜਾ ਆਵਾਜ਼ ਵੀ ਨਾਲ ਦੇ ਨਾਲ ਫੇਰ ਦੇਣਾ, ਜੇ ਮੇਰਾ ਤੁਹਾਡੇ ਤੋਂ ਜੇ ਨਹੀਂ ਫੇਰਿਆ ਜਾਂਦਾ ਆਵਾਜ਼, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਮੇਨ ਤੁਸੀਂ ਦਸਤਾਰ ਵੱਲ ਫੋਕਸ ਕਰਨਾ ਜਿੰਨਾ ਜ਼ਿਆਦਾ ਹੋ ਸਕਦਾ, ਦਸਤਾਰ ਨੂੰ ਬਾਈ ਬੰਨ੍ਹ ਕੇ ਦੇਖੋ ਡੇਲੀ। ਕਿਉਂਕਿ ਯਾਰ ਮੈਂ ਵੀ ਪਹਿਲਾਂ ਜਦੋਂ ਦਸਤਾਰ ਬੰਨ੍ਹਣੀ ਸਿੱਖੀ ਸੀਗੀ ਸਟਾਰਟਿੰਗ 'ਚ ਜਦੋਂ ਮੈਂ ਪ੍ਰੈਕਟਿਸ ਕਰਦਾ ਹੁੰਦਾ ਸੀਗਾ, ਤਾਂ ਐਟਲੀਸਟ 2-3 ਵਾਰ ਤਾਂ ਪੱਗ ਬੰਨ੍ਹਣੀ ਚਾਹੀਦੀ ਹੈ ਤੁਹਾਨੂੰ ਡੇਲੀ, ਅਗਰ ਤੁਸੀਂ ਚਾਹੁੰਦੇ ਹੋ ਕਿ ਪਰਫੈਕਟ ਹੋਣਾ ਚਾਹੁੰਦੇ ਹੋ ਦਸਤਾਰ ਵਿੱਚ। ਕਿਉਂਕਿ ਪੱਗ ਨਾਲ ਹੀ ਬਾਈ ਕਹਿੰਦੇ ਆਪਣੀ, ਮਤਲਬ ਅੱਜ ਕੱਲ੍ਹ ਤਾਂ ਬਾਈ ਆਪਾਂ ਐਂ ਨਹੀਂ ਕਹਿੰਦੇ ਹੈਗੇ ਚਲੋ ਇੱਕ ਸਰੂਪ ਹੁੰਦਾ ਬੰਦੇ ਦਾ, ਬਟ ਹਰ ਕੋਈ ਬੰਦਾ ਹੀ ਕਹਿੰਦਾ ਕਿ ਪੱਗ ਬੰਨ੍ਹੀ ਹੋਣੀ ਚਾਹੀਦੀ ਸੋਹਣੀ ਬੰਦੇ ਦੇ, ਹੈ ਨਾ। ਸੋ ਇੱਕ ਆਪਾਂ ਕਹਿੰਦੇ ਹਾਂ ਕਿ ਇੱਕ ਲਪੇਟਾ ਮਾਰਿਆ ਹੋਵੇ ਉਹ ਵੀ ਸੋਹਣਾ ਲੱਗਿਆ ਹੋਵੇ ਨਾ ਯਾਰ, ਮਤਲਬ ਉਹ ਚੀਜ਼ ਵਧੀਆ ਲੱਗਦੀ ਆ। ਤਾਂ ਕਿਤੇ ਨਾ ਕਿਤੇ ਟਾਈਮ ਦਿਆ ਕਰੋ ਯਾਰ, ਕਿਉਂਕਿ ਪੱਗ ਆਪਣੀ ਚੀਜ਼ ਇੱਦਾਂ ਦੀ ਹੈ, ਗੁਰੂ ਮਹਾਰਾਜ ਨੇ ਆਪਾਂ ਨੂੰ ਜਿਹੜੀਆਂ ਇਹ ਬੜੀਆਂ ਕੁਰਬਾਨੀ ਨਾਲ ਮਿਲੀ ਆ, ਤਾਂ ਇਹ ਚੀਜ਼ ਨੂੰ ਆਪਾਂ ਬਾਈ ਵਧੀਆ ਬਣਾ ਕੇ ਰੱਖਣਾ, ਅਤੇ ਦੂਜਾ ਬੰਦਾ ਵੀ ਆਪਣੇ ਤੋਂ ਮੋਟੀਵੇਟ ਹੋਵੇ, ਉਹ ਵੀ ਕਹੇ ਕਿ ਮੈਂ ਵੀ ਦਸਤਾਰ ਬੰਨ੍ਹਣੀ ਹੈ। ਇਹ ਚੀਜ਼ ਕਿਤੇ ਨਾ ਕਿਤੇ ਮੈਂ ਖੁਦ ਪਰਸਨਲ ਐਕਸਪੀਰੀਅੰਸ ਨਾਲ ਤੁਹਾਨੂੰ ਦੱਸ ਰਿਹਾ, ਮੇਰੀ ਇੰਨੀ ਉਮਰ ਨਹੀਂ ਹੈ, ਬਟ ਮੈਨੂੰ ਕਾਫੀ ਬੰਦੇ ਕਹਿੰਦੇ ਹੁੰਦੇ ਨੇ ਕਿ ਥੋੜ੍ਹੀ ਦਸਤਾਰ ਦੇ ਕੇ ਮੈਨੂੰ ਬਹੁਤ ਮੋਟੀਵੇਸ਼ਨ ਮਿਲਦੀ ਆ। ਜਿੰਨਾ ਜ਼ਿਆਦਾ ਹੋ ਸਕਦਾ ਦਸਤਾਰ ਨੂੰ ਯਾਰ ਟਾਈਮ ਦਿਓ, ਕਿਉਂਕਿ ਹੁਣ ਤਾਂ ਵੈਸੇ ਵੀ ਯਾਰ ਆਪਣੇ ਕੰਮ ਕਾਰ ਤੁਹਾਨੂੰ ਪਤਾ ਹੀ ਹੈ ਲੋਕਡਾਊਨ ਕਰਕੇ ਕਾਫੀ ਬੰਦ ਹੀ ਨੇ। ਸੋ ਸਕੂਲ ਵੀ ਕਾਲਜਿਸ ਵੀ ਬੰਦ ਨੇ, ਤਾਂ ਤੁਸੀਂ ਹੁਣ ਤਾਂ ਖੁੱਲ੍ਹ ਕੇ ਪ੍ਰੈਕਟਿਸ ਕਰ ਸਕਦੇ ਹੋ, ਜਿੰਨੀ ਹੋ ਸਕਦੀ ਕਰੋ। ਬਾਕੀ ਇੰਸਟਾ 'ਤੇ ਮੈਨੂੰ DM ਕਰ ਸਕਦੇ ਹੋ, ਕੋਈ ਗੱਲ ਨਹੀਂ, ਜਿਹੜੀ ਵੀ ਤੁਹਾਨੂੰ ਗਲਤੀਆਂ ਹੁੰਦੀਆਂ ਤੁਹਾਡੇ ਤੋਂ ਜਾਂ ਕੁਝ ਵੀ ਸਮਝ ਨਹੀਂ ਲੱਗਦਾ, ਤਾਂ ਮੈਂ ਉੱਥੇ 24 ਘੰਟੇ ਅਵੇਲੇਬਲ ਹਾਂ। ਹੁਣ ਤੋਂ ਪਹਿਲਾਂ ਮੈਂ ਐਕਟਿਵ ਨਹੀਂ ਸੀਗਾ, ਹੁਣ ਮੈਂ ਡੇਲੀ ਐਕਟਿਵ ਹਾਂ, ਉੱਥੇ ਸਾਰਿਆਂ ਦਾ ਰਿਪਲਾਈ ਕਰਾਂਗੇ। ਸੋ ਆਪਣੀ ਦਸਤਾਰ ਦੀ ਫੋਟੋਸ ਭੇਜ ਸਕਦੇ ਹੋ ਬੰਨ ਕੇ ਕਿ ਮੈਂ ਇੱਦਾਂ ਦੀ ਦਸਤਾਰ ਅੱਜ ਬੰਨ੍ਹੀ ਸੀ, ਇਹਦੇ ਵਿੱਚ ਕੀ ਕਮੀ ਪੇਸ਼ੀ ਹੈ ਅਤੇ ਕੀ ਸੁਧਾਰਨਾ ਚਾਹੀਦਾ ਉਹ ਮੈਂ ਤੁਹਾਨੂੰ ਦੱਸੂਗਾ। ਅਤੇ ਬਾਕੀ ਆਪਣਾ ਇੱਕ ਗੇਮਿੰਗ ਚੈਨਲ ਵੀ ਹੈਗਾ ਜਿੱਥੇ ਆਪਾਂ ਫ੍ਰੀ ਫਾਇਰ ਦਾ ਲਾਈਵ ਕਰਦੇ ਹਾਂ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜੂਗਾ, ਤੁਸੀਂ ਚੈੱਕਆਊਟ ਕਰ ਸਕਦੇ ਹੋ ਅਗਰ ਤੁਹਾਨੂੰ ਕੰਟੈਂਟ ਵਧੀਆ ਲੱਗਦਾ ਗੇਮਿੰਗ ਦੇ ਰਿਗਾਰਡਿੰਗ। ਅਤੇ ਹੁਣ ਆਪਾਂ ਜਿਹੜਾ ਲਾਸਟ ਲੜ ਲਗਾਉਣਾ, ਉਸ ਤੋਂ ਪਹਿਲਾਂ ਆਪਾਂ ਸਾਰੀ ਦਸਤਾਰ ਸੈੱਟ ਕਰਾਂਗੇ। ਦਸਤਾਰ ਸੈੱਟ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਬਾਅਦ ਵਿੱਚ ਯਾਰ ਇੱਦਾਂ ਹੁੰਦਾ ਨਾ ਕਈ ਵਾਰ ਆਪਾਂ ਨੂੰ ਸੈੱਟ ਨਹੀਂ ਹੋ ਪਾਉਂਦੀ, ਤਾਂ ਨਾਲ ਦੇ ਨਾਲ ਕਰ ਲਓ ਜ਼ਿਆਦਾ ਬੈਟਰ ਰਹਿੰਦੀ ਆ। ਬਾਕੀ ਸ਼ੇਪ ਤੁਸੀਂ ਦੇਖ ਸਕਦੇ ਹੋ ਫ੍ਰੀ ਸਟਾਈਲ ਦਸਤਾਰ ਦੀ ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਹੋ ਚੁੱਕੀ ਹੈ, ਬਹੁਤ ਚੌੜੀ ਵੀ ਨਹੀਂ ਹੈਗੀ ਅਤੇ ਨਾ ਹੀ ਬਹੁਤ ਪਤਲੀ ਹੈ, ਇੱਦਾਂ ਦੀ ਦਸਤਾਰ ਸੋਹਣੀ ਲੱਗਦੀ ਆ। ਤੁਸੀਂ ਦੇਖ ਸਕਦੇ ਫੇਸ ਦੇ ਅਕੋਰਡਿੰਗ ਨਹੀਂ ਕਾਫੀ ਸੋਹਣੀ ਲੱਗ ਰਹੀ ਹੈ, ਬਟ ਜਦੋਂ ਆਪਾਂ ਲਾਸਟ ਲੜ ਲਗਾ ਲਾਂਗੇ ਕੜਗੀ ਵਾਲਾ, ਵੈਸੇ ਕਲਗੀ ਨਹੀਂ ਲਗਾਉਣੀ ਆਪਾਂ ਨੇ, ਸਿੱਧਾ ਲੜ ਲਗਾਉਣਾ, ਤਾਂ ਉਸ ਤੋਂ ਬਾਅਦ ਹੋਰ ਵੀ ਆਪਣੀ ਦਸਤਾਰ ਦੀ ਲੁੱਕ ਵਧੀਆ ਹੋ ਜੂਗੀ। ਅਤੇ ਬਾਕੀ ਵੀਡੀਓ ਨੂੰ ਵੀਰੇ ਯਾਰ ਸ਼ੇਅਰ ਜ਼ਰੂਰ ਕਰ ਦੇਣਾ, ਮੈਂ ਇੱਕ ਵਾਰ ਫੇਰ ਦੁਬਾਰਾ ਕਹਿ ਦੇਣਾ, ਚਾਹੇ ਤੁਸੀਂ ਲਾਈਕ ਵੀਰੇ ਕਰਿਓ ਨਾ ਕਰਿਓ, ਬਟ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਇਹਦੇ ਨਾਲ ਕੀ ਹੁੰਦਾ ਨਾ ਯਾਰ, ਕਾਫੀ ਬੰਦਿਆਂ ਨੂੰ ਬਹੁਤ ਹੈਲਪ ਮਿਲਦੀ ਆ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਕਿ ਕਾਫੀ ਬੰਦਿਆਂ ਤੱਕ ਵੀਡੀਓ ਪਹੁੰਚੇ, ਕਿਉਂਕਿ ਯਾਰ ਮੇਨ ਆਪਾਂ ਕਹਿੰਦੇ ਹਾਂ ਜਿਹੜੀ ਆਪਾਂ ਹੁਣ ਅੱਜ ਮੈਂ ਚੀਜ਼ ਬੰਨ ਰਹੇ ਹਾਂ, ਕਈ ਬੰਦਿਆਂ ਨੂੰ ਇਹ ਤਰੀਕਾ ਸੌਖਾ ਲੱਗਦਾ, ਕਈਆਂ ਨੂੰ ਕਿਸੇ ਹੋਰ ਬੰਦੇ ਦਾ ਸੌਖਾ ਲੱਗਦਾ, ਤਾਂ ਸ਼ੇਅਰ ਕਰਦਿਆ ਕਰੋ। ਜਿਹਨੂੰ ਜਿਹੜੀ ਚੀਜ਼ ਸੌਖੀ ਲੱਗਦੀ ਹੈ ਉਹ ਚੀਜ਼ ਅਪਣਾਏਗਾ, ਤਾਂ ਉਹਨੂੰ ਕੋਈ ਹੈਲਪ ਮਿਲਣੀ ਚਾਹੀਦੀ ਹੈ। ਸੋ ਇਹ ਨਾਲ ਸਾਡੀ ਵੀ ਹੈਲਪ ਹੁੰਦੀ ਹੈ, ਤੁਹਾਡੀ ਵੀ। ਅਤੇ ਹੁਣ ਆਪਾਂ ਜਿਹੜਾ ਲਾਸਟ ਗੱਲ ਲਗਾਵਾਂਗੇ ਸਿੱਧਾ ਕਰਕੇ, ਇਹ ਆਪਾਂ ਕਿੱਦਾਂ ਲੈ ਕੇ ਆਉਣਾ ਜੀ ਦੇਖ ਸਕਦੇ ਤੁਸੀਂ, ਬਿਲਕੁਲ ਆਪਾਂ ਹਲਕਾ ਹਲਕਾ ਹੱਥ ਫੇਰਨਾ, ਜ਼ਿਆਦਾ ਹੱਥ ਮਤਲਬ ਟਾਈਟ ਵੀ ਨਾ ਫੇਰਿਆ ਕਰੋ, ਜਿੰਨਾ ਲੜ ਹੋ ਸਕਦਾ ਨਾ ਖੋਲ੍ਹ ਕੇ ਲਗਾਓ ਲਾਸਟ ਵਾਲਾ, ਅਤੇ ਉਸ ਤੋਂ ਬਾਅਦ ਸੈੱਟ ਕਰ ਲਓ ਇਹਨੂੰ। ਬਾਅਦ 'ਚ ਆਪਾਂ ਮਤਲਬ ਖੋਲ੍ਹ ਕੇ ਉਹਨੂੰ ਸੈੱਟ ਕਰ ਸਕਦੇ ਹਾਂ, ਉਹਦੇ ਨਾਲ ਨਾ ਜਿਹੜੇ ਵੱਟ ਵੀ ਨਿਕਲ ਜਾਂਦੇ, ਜੇ ਤੁਸੀਂ ਵੱਟ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈ। ਅਤੇ ਮਤਲਬ ਲੜ ਪੂਰਾ ਪਲੇਨ ਹੋ ਜਾਂਦਾ ਜਦੋਂ ਆਪਾਂ ਹੱਥ ਫੇਰਦੇ ਹੁੰਦੇ ਲੜ 'ਤੇ, ਤਾਂ ਇੱਕ ਵਾਰ ਹੱਥ ਫੇਰ ਲਿਆ ਕਰੋ, ਅਤੇ ਇੱਥੇ ਆ ਕੇ ਆਪਾਂ ਜਮੀ ਪਤਲਾ ਕਰਕੇ ਲਗਾ ਲਾਂਗੇ। ਤੁਸੀਂ ਚਾਹੋ ਤਾਂ ਇੱਥੇ ਹਲਕਾ ਜਿਹਾ ਪੱਗ ਪਿੰਨ ਲਗਾ ਕੇ ਫ੍ਰੀ ਸਟਾਈਲ ਹੋਰ ਵੀ ਥੋੜ੍ਹਾ ਕੁਛ ਮਤਲਬ ਵਧੀਆ ਤਰੀਕੇ ਦਾ ਕਰ ਸਕਦੇ ਹੋ, ਤੁਸੀਂ ਚਾਹੋ ਤਾਂ ਆਪਣਾ ਸਟਾਈਲ ਕਰ ਸਕਦੇ ਹੋ ਵਧੀਆ ਕ੍ਰੀਏਟ, ਬਟ ਇੱਦਾਂ ਸੋਹਣਾ ਲੱਗਦਾ ਦੇਖ ਸਕਦੇ ਹੋ ਫੇਸ ਦੇ ਅਕੋਰਡਿੰਗ ਕਿੰਨਾ ਸੋਹਣਾ ਲੱਗ ਰਿਹਾ। ਬਾਕੀ ਤੁਸੀਂ ਵੀ ਬਣ ਸਕਦੇ ਹੋ ਇੱਦਾਂ ਦਸਤਾਰ, ਬਾਕੀ ਤੁਸੀਂ ਦਸਤਾਰ ਦੇਖ ਸਕਦੇ ਹੋ ਬਹੁਤ ਸੋਹਣੇ ਤਰੀਕੇ ਨਾਲ ਆਪਣੀ ਤਿਆਰ ਹੋ ਚੁੱਕੀ ਹੈ, ਹਲੇ ਤਾਂ ਆਪਾਂ ਨੇ ਪੂਰਾ ਸਿਰ ਵੀ ਨਹੀਂ ਢੱਕਿਆ, ਆਪਾਂ ਨੇ ਕੋਈ ਫਿਨਿਸ਼ਿੰਗ ਵੀ ਨਹੀਂ ਦਿੱਤੀ, ਤੁਹਾਡੇ ਸਾਹਮਣੇ ਹੀ ਆਪਾਂ ਹਲਕਾ ਹਲਕਾ ਬਾਜ ਹੀ ਫੇਰਿਆ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਵਿਦਾਊਟ ਬੇਸ ਬੰਨੋ, ਇੱਕ ਤਾਂ ਤੁਹਾਡੀ ਦਸਤਾਰ ਬਹੁਤ ਜ਼ਿਆਦਾ ਕੰਫਰਟੇਬਲ ਹੋਊਗੀ, ਅਤੇ ਦੂਜੀ ਗੱਲ ਤੁਹਾਡੇ ਜਿਹੜੇ ਮਤਲਬ ਸ਼ੇਪ ਹੈ ਨਾ ਦਸਤਾਰ ਦੀ, ਉਹ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਹੋਊਗੀ, ਅਤੇ ਜ਼ਿਆਦਾ ਵੱਡੀ ਵੀ ਨਹੀਂ ਲੱਗੂਗੀ ਅਤੇ ਜ਼ਿਆਦਾ ਛੋਟੀ ਵੀ ਨਹੀਂ ਲੱਗੂਗੀ ਪੱਗ, ਤਾਂ ਇਹ ਚੀਜ਼ ਤੁਸੀਂ ਜ਼ਰੂਰ ਅਪਣਾ ਕੇ ਦੇਖਣਾ। ਮੈਂ ਵੀ ਪਹਿਲਾਂ ਜਿਹੜਾ ਬੇਸ ਬੰਨਦਾ ਹੁੰਦਾ ਸੀ ਅਤੇ ਉਹਦੇ ਕਰਕੇ ਨਾ ਤੁਹਾਡਾ ਮਤਲਬ ਇੱਕ ਤਾਂ ਲਾ ਲਓ ਕੰਫਰਟੇਬਲ ਜੀ ਨਹੀਂ ਲੱਗੇਗੀ, ਕਿਉਂਕਿ ਜਿਹੜਾ ਆਪਣਾ ਬੇਸ ਹੁੰਦਾ ਨਾ ਉਹ ਕਾਫੀ ਜ਼ਿਆਦਾ ਟਾਈਟ ਹੁੰਦਾ, ਉਹਦੇ ਕਰਕੇ ਆਪਣੀ ਦਸਤਾਰ ਕੰਫਰਟੇਬਲ ਨਹੀਂ ਲੱਗਦੀ, ਫ੍ਰੀ ਸਟਾਈਲ ਦਸਤਾਰ ਮੰਨੀ ਹੀ ਕੰਫਰਟੇਬਲ ਕਰਕੇ ਜਾਂਦੀ ਆ, ਤਾਂ ਇਹ ਚੀਜ਼ ਤੁਸੀਂ ਜ਼ਰੂਰ ਅਪਣਾ ਕੇ ਦੇਖਣਾ। ਜੇਕਰ ਸਟਾਰਟਿੰਗ 'ਚ ਤੁਹਾਨੂੰ ਔਖਾ ਲੱਗਦਾ ਤਾਂ ਤੁਸੀਂ ਪਟਕਾ ਯੂਜ਼ ਕਰ ਸਕਦੇ ਛੋਟਾ ਜਿਹਾ, ਬਟ ਕੋਸ਼ਿਸ਼ ਕਰੋ ਕਿ ਹੌਲੀ ਹੌਲੀ ਆਪਾਂ ਜੂੜੇ 'ਤੇ ਬੰਨੀ ਵਾਲੀ ਪੱਗ ਫ੍ਰੀ ਸਟਾਈਲ। ਹੋਰ ਸਟਾਈਲ ਦੀ ਮੈਂ ਗੱਲ ਨਹੀਂ ਕਰਦਾ, ਪਟਿਆਲਾ ਸ਼ਿਵ ਵਗੈਰਾ ਜਾਂ ਕੋਈ ਹੋਰ ਵਟਾਂ ਵਾਲੀ ਪੱਗ ਹੁੰਦੀ ਜਿਹੜੀ ਲਾਸਟ ਸਿੱਧਾ ਕਰਕੇ ਮੋੜ ਕੇ ਲਗਾਉਂਦੇ ਹੁੰਦੇ ਹਾਂ, ਜਾਂ ਪਟਿਆਲਾ
ਅਤੇ ਬਾਕੀ ਅੱਜ ਦੀ ਵੀਡੀਓ ਵਿੱਚ ਆਪਣਾ ਇੰਨਾ ਹੀ ਆ ਯਾਰ। ਸਰਤਾਰ ਆਪਣੀ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਹੋ ਚੁੱਕੀ ਆ ਅਤੇ ਆਈ ਹੋਪ ਸਾਰਿਆਂ ਨੂੰ ਵੀਡੀਓ ਵੀ ਵਧੀਆ ਲੱਗੀ ਹੋਊਗੀ ਅਤੇ ਆਪਣੇ ਸੁਗੈਸ਼ਨ ਜ਼ਰੂਰ ਦਿਆ ਕਰੋ ਕਮੈਂਟ ਵਿੱਚ। ਅਤੇ ਇੱਕ ਵਾਰ ਮੈਂ ਫਿਰ ਦੁਬਾਰਾ ਕਹਿ ਜਾਣਾ ਵੀਰੇ, ਮੇਰਾ ਨਾ ਇੱਕ ਹੋਰ ਗੇਮਿੰਗ ਚੈਨਲ ਵੀ ਹੈ, ਜੇਕਰ ਤੁਸੀਂ ਗੇਮਿੰਗ ਕੰਟੈਂਟ ਦੇਖਣਾ ਚਾਹੁੰਦੇ ਹੋ ਫਰੀ ਫਾਇਰ ਵਗੈਰਾ ਦੀ ਜਾਂ ਮਾਈਨਕ੍ਰਾਫਟ ਦੀ ਵੀਡੀਓਸ, ਤਾਂ ਲਿੰਕ ਆਪਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਹੋਏ ਆਪਣੇ ਚੈਨਲ ਦੇ, ਤਾਂ ਚੈੱਕਆਊਟ ਕਰ ਸਕਦੇ ਹੋ। ਅਤੇ ਬਾਕੀ ਅੱਜ ਦੀ ਵੀਡੀਓ ਵਿੱਚ ਆਪਣਾ ਇੰਨਾ ਹੀ ਹੈ, ਮਿਲਦੇ ਹਾਂ ਜਲਦ ਆਪਾਂ ਨਵੀਂ ਵੀਡੀਓ ਲੈ ਕੇ। ਧੰਨਵਾਦ।